Hello guys, welcome back to Tech Punjabi YouTube channel. So today we are going to unbox and review the recently launched Google Pixel 4a. So let's get started. So this mobile phone comes in a white box from the Google. So box ਦੇ ਉੱਤੇ Pixel 4a ਦੀ branding ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਆ. So this variant is only available in a black color in Indian market. ਸੋ ਬਾਕਸ ਦੇ ਵਿੱਚ ਆਪਾਂ ਨੂੰ ਜਿਵੇਂ ਕਿ ਪਹਿਲਾਂ ਸਭ ਤੋਂ ਪਹਿਲਾਂ ਮੋਬਾਈਲ ਦੇਖਣ ਨੂੰ ਮਿਲਦਾ ਬਲੈਕ ਕਲਰ ਦੇ ਵਿੱਚ ਤੇ ਮੋਬਾਈਲ ਸਾਈਡ ਤੇ ਰੱਖ ਕੇ ਆਪਾਂ ਬਾਕਸ ਤੇ ਕੰਟੈਂਟ ਵੱਲ ਅੱਗੇ ਵਧਦੇ ਹਾਂ। ਸੋ ਇਹ ਆਪਾਂ ਨੂੰ ਸਿਮ ਇਜੈਕਸ਼ਨ ਟੂਲ ਤੇ ਕੁਝ ਡਾਕੂਮੈਂਟੇਸ਼ਨ ਵਗੈਰਾ ਦੇਖਣ ਨੂੰ ਮਿਲਦੇ ਨੇ। ਸਿਮ ਇਜੈਕਸ਼ਨ ਟੂਲ ਹੈ ਇਹ ਤੇ ਇਹ ਵਾਰੰਟੀ ਕਾਰਡ ਵਗੈਰਾ ਤੇ ਯੂਜ਼ਰ ਮੈਨੂਅਲ ਤੇ ਬਾਕਸ ਦੇ ਵਿੱਚ ਅੱਗੇ ਆਪਾਂ ਨੂੰ ਇੱਕ ਚਾਰਜਰ, ਇੱਕ USB ਟਾਈਪ C ਟੂ ਟਾਈਪ A ਅਡੈਪਟਰ, ਇੱਕ USB ਟਾਈਪ C ਟੂ ਟਾਈਪ C ਕੇਬਲ ਤੇ ਟਰੈਵਲ ਚਾਰਜਰ ਅਡੈਪਟਰ ਮਿਲਦਾ। ਤੇ ਗੱਲ ਕਰੀਏ ਇਸ ਪਾਵਰ ਬ੍ਰਿਕ ਦੀ ਤੇ ਆਪਾਂ ਨੂੰ ਬਾਕਸ ਦੇ ਵਿੱਚ ਹੀ 18 ਵਾਟ ਦਾ ਫਾਸਟ ਚਾਰਜਰ ਮਿਲ ਜਾਂਦਾ ਜਿਸ ਦੀ ਆਊਟਪੁੱਟ 9 ਵੋਲਟ 2 ਐਂਪਸ ਦੇਖਣ ਨੂੰ ਮਿਲਦੀ ਆ ਤੇ ਇਹ USB ਟਾਈਪ C ਟੂ ਟਾਈਪ C ਅਡੈਪਟਰ ਆ। ਤੇ ਗੱਲ ਕਰੀਏ ਹੁਣ ਆਪਾਂ ਮੋਬਾਈਲ ਹੈਂਡਸੈਟ ਦੀ ਤੇ ਇਹ ਹੈਂਡਸੈਟ ਇੰਡੀਆ ਦੇ ਵਿੱਚ ਸਿਰਫ ਇੱਕ ਹੀ ਕਲਰ ਆਪਸ਼ਨ ਦੇ ਵਿੱਚ ਅਵੇਲੇਬਲ ਆ ਜੋ ਕਿ ਮੈਟ ਬਲੈਕ ਹੈ ਤੇ ਇਸ ਦੀ ਬੈਕ ਸਾਈਡ ਤੇ ਆਪਾਂ ਨੂੰ ਕੋਈ ਵੀ ਗਲਾਸ ਦੇਖਣ ਨੂੰ ਨਹੀਂ ਮਿਲਦਾ। ਇੱਕ ਗੁੱਡ ਕੁਆਲਿਟੀ ਪਲਾਸਟਿਕ ਦਾ ਯੂਜ਼ ਕੀਤਾ ਹੋਇਆ ਤੇ ਇੱਕ ਟੈਕਸਚਰ ਦੀ ਫਿਨਿਸ਼ ਦੇਖਣ ਨੂੰ ਮਿਲਦੀ ਆਪਾਂ ਨੂੰ ਤੇ ਫਿੰਗਰਪ੍ਰਿੰਟ ਸੈਂਸਰ ਆਪਾਂ ਨੂੰ ਇਸ ਦੀ ਬੈਕ ਸਾਈਡ ਤੇ ਹੀ ਦੇਖਣ ਨੂੰ ਮਿਲਦਾ ਤੇ ਇਸ ਦੇ ਵਿੱਚ ਆਪਾਂ ਨੂੰ ਸਿੰਗਲ ਕੈਮਰਾ ਹੀ ਦੇਖਣ ਨੂੰ ਮਿਲਦਾ ਤੇ ਮਿਨੀਮਲ ਜਿਹਾ ਕੈਮਰਾ ਬੰਪ ਦੇਖਣ ਨੂੰ ਮਿਲਦਾ ਤੇ ਇਸ ਦੀ ਰਾਈਟ ਸਾਈਡ ਤੇ ਆਪਾਂ ਨੂੰ ਵੋਲਿਊਮ ਰੌਕਰਸ ਤੇ ਪਾਵਰ ਔਨ ਆਫ ਸਵਿਚ ਮਿਲ ਜਾਂਦੀ ਆ ਜੋ ਕਿ ਕ੍ਰੋਮ ਕਲਰ ਦੇ ਵਿੱਚ ਹੈ। ਬਾਟਮ ਤੇ ਆਪਾਂ ਨੂੰ ਟਾਈਪ ਸੀ ਪੋਰਟ, ਇੱਕ ਸਪੀਕਰ ਤੇ ਇੱਕ ਪ੍ਰਾਇਮਰੀ ਮਾਈਕ ਦੇਖਣ ਨੂੰ ਮਿਲਦਾ ਤੇ ਲੈਫਟ ਸਾਈਡ ਦੇ ਉੱਤੇ ਆਪਾਂ ਨੂੰ ਸਿਰਫ ਇੱਕ ਸਿਮ ਇਜੈਕਸ਼ਨ ਟਰੇ ਹੀ ਦੇਖਣ ਨੂੰ ਮਿਲਦੀ ਆ ਜਿਸ ਵਿੱਚ ਆਪਾਂ ਸਿੰਗਲ ਸਿਮ ਹੀ ਯੂਜ਼ ਕਰ ਸਕਦੇ ਹਾਂ। ਇਸ ਵਿੱਚ ਐਕਸਪੈਂਡੇਬਲ ਮੈਮਰੀ ਦਾ ਕੋਈ ਆਪਸ਼ਨ ਨਹੀਂ ਦਿੱਤਾ ਗਿਆ। ਇਹ 128 GB ਦੀ ਸਟੋਰੇਜ ਨਾਲ ਆਪਾਂ ਨੂੰ ਮਿਲਦਾ ਹੈ ਤੇ ਗੱਲ ਕਰੀਏ ਇਸ ਦੀ ਟੌਪ ਦੀ ਆਪਾਂ ਨੂੰ ਸੈਕੰਡਰੀ ਮਾਈਕ ਤੇ ਇੱਕ 3.5mm ਹੈਡਫੋਨ ਜੈਕ ਦੇਖਣ ਨੂੰ ਮਿਲਦਾ ਹੈ। ਇਸ ਦੇ ਵਿੱਚ ਆਪਾਂ ਨੂੰ ਸਿੰਗਲ ਕੈਮਰਾ ਹੀ ਦੇਖਣ ਨੂੰ ਮਿਲਦਾ ਹੈ ਤੇ ਨਾਲ ਇਸ ਦੇ ਇੱਕ LED ਫਲੈਸ਼ ਦਿੱਤੀ ਗਈ ਹੈ ਤੇ ਇਹ ਆਪਾਂ ਨੂੰ ਕੁਐਲਕਮ ਸਨੈਪਡਰੈਗਨ 730 ਪ੍ਰੋਸੈਸਰ ਦੇ ਨਾਲ ਦੇਖਣ ਨੂੰ ਮਿਲਦਾ ਹੈ ਤੇ ਇਸ ਦੇ ਵਿੱਚ 6 GB ਰੈਮ ਦਾ ਇਸਤੇਮਾਲ ਕੀਤਾ ਗਿਆ ਹੈ। ਇਸ ਦੀ ਡਿਸਪਲੇ ਆਪਾਂ ਨੂੰ 5.81 ਇੰਚਜ਼ ਦੇ ਵਿੱਚ ਫੁੱਲ HD 443 ਪਿਕਸਲ ਪਰ ਇੰਚ ਦੇ ਨਾਲ ਦੇਖਣ ਨੂੰ ਮਿਲਦੀ ਹੈ ਤੇ ਇਹ ਫੁੱਲ H2H ਡਿਸਪਲੇ ਹੈ। ਇਸ ਦੇ ਵਿੱਚ ਪੰਚ ਹੋਲ ਕੈਮਰਾ ਦੇਖਣ ਨੂੰ ਮਿਲ ਜਾਂਦਾ ਤੇ ਇਸ ਦੇ ਵਿੱਚ ਗੋਰੀਲਾ ਗਲਾਸ 3 ਦਾ ਇਸਤੇਮਾਲ ਕੀਤਾ ਗਿਆ ਹੈ। ਡਿਸਪਲੇ ਇਸ ਦੀ ਫੁੱਲ HDR ਹੈ। ਫਰੰਟ ਕੈਮਰਾ ਇਸ ਦੇ ਵਿੱਚ 8 ਮੈਗਾਪਿਕਸਲ ਫਿਕਸਡ ਅਪਰਚਰ 2.0 ਫਿਕਸਡ ਫੋਕਸ ਫੁੱਲ HD ਕੈਮਰਾ ਮਿਲਦਾ ਹੈ ਤੇ ਗੱਲ ਕਰੀਏ ਇਸ ਦੇ ਬੈਕ ਕੈਮਰੇ ਦੀ ਤੇ ਆਪਾਂ ਨੂੰ ਇਸ ਦੇ ਵਿੱਚ 12.2 ਮੈਗਾਪਿਕਸਲ ਫਿਕਸਡ ਅਪਰਚਰ 1.7 ਆਪਟੀਕਲ ਇਮੇਜ ਸਟੇਬਲਾਈਜੇਸ਼ਨ ਆਟੋ ਫੋਕਸ 4K ਕੈਮਰਾ ਮਿਲਦਾ ਹੈ। ਇਸ ਦੇ ਵਿੱਚ ਸਿੰਗਲ ਕੈਮਰੇ ਦਾ ਹੀ ਯੂਜ਼ ਕੀਤਾ ਗਿਆ ਬਟ ਇਹ ਬਹੁਤ ਹੀ ਜ਼ਿਆਦਾ ਪਾਵਰਫੁਲ ਕੈਮਰਾ ਹੈ ਤੇ ਚਲੋ ਹੈਂਡਸੈਟ ਨੂੰ ਔਨ ਕਰਕੇ ਦੇਖਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਫੁੱਲ H2H ਡਿਸਪਲੇ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਇੱਕ ਆਪਾਂ ਨੂੰ ਪੰਚ ਹੋਲ ਕੈਮਰਾ ਦੇਖਣ ਨੂੰ ਮਿਲਦਾ ਹੈ। ਇਸ ਦੀ ਡਿਸਪਲੇ ਦੇ ਵਿੱਚ OLED ਪੈਨਲ ਦਾ ਇਸਤੇਮਾਲ ਕੀਤਾ ਗਿਆ ਜੋ ਕਿ ਫੁੱਲ HD ਹੈ 5.81 ਇੰਚਜ਼ ਦੇ ਵਿੱਚ ਤੇ ਸਨੈਪਡਰੈਗਨ 730G ਔਕਟਾ ਕੋਰ ਹੈ ਜੋ ਕਿ ਪ੍ਰੋਸੈਸਰ ਉਸਦਾ ਇਸਤੇਮਾਲ ਕੀਤਾ ਗਿਆ ਤੇ 6 GB ਦੀ ਰੈਮ ਤੇ 128 GB ਦੀ ਇੰਟਰਨਲ ਸਟੋਰੇਜ ਦੇ ਨਾਲ ਆਉਂਦਾ ਤੇ ਇਸ ਦੇ ਵਿੱਚ ਆਪਾਂ ਨੂੰ eSIM ਦਾ ਆਪਸ਼ਨ ਵੀ ਦੇਖਣ ਨੂੰ ਮਿਲ ਜਾਂਦਾ ਤੇ ਸਟੀਰੀਓ ਸਪੀਕਰਸ ਨੇ ਤੇ 3140 mAh ਦੀ ਬੈਟਰੀ ਦੇਖਣ ਨੂੰ ਮਿਲਦੀ ਹੈ ਜੋ ਕਿ 18 ਵਾਟ ਦੇ ਫਾਸਟ ਚਾਰਜਰ ਨਾਲ ਆਉਂਦੀ ਹੈ। ਸੋ ਲੈਟ ਮੀ ਫਸਟ ਸੈਟ ਅਪ ਦਾ ਡਿਵਾਈਸ। ਇਹ ਇੱਕ ਬੜਾ ਕੰਪੈਕਟ ਜਿਹਾ ਡਿਵਾਈਸ ਆ ਜੋ ਕਿ ਆਪਣੇ ਹੈਂਡ ਦੇ ਵਿੱਚ ਪਰਫੈਕਟ ਫਿੱਟ ਆਉਂਦਾ 5.8 ਇੰਚਜ਼ ਦੇ ਡਿਸਪਲੇ ਦੇ ਨਾਲ। ਗੱਲ ਕਰੀਏ ਹੁਣ ਇਸ ਦੇ ਐਕਸਪੀਰੀਅੰਸ ਇਹ ਆਊਟ ਆਫ ਦਾ ਬਾਕਸ ਐਂਡਰੋਇਡ 11 ਰਨ ਕਰਦਾ ਵਾ। ਬੜਾ ਹੀ ਸਮੂਥ ਇਸ ਦਾ ਰਿਫਰੈਸ਼ ਰੇਟ ਜੋ ਕਿ ਆਪਾਂ ਨੂੰ ਦੇਖਣ ਨੂੰ ਮਿਲਦਾ ਤੇ ਚੈੱਕ ਕਰ ਲਈਏ ਇਸ ਦੇ ਅਪਡੇਟਸ ਦੀ ਵੀ ਇਸ ਦੇ ਵਿੱਚ ਕੋਈ ਨਿਊ ਅਪਡੇਟ ਦੇਖਣ ਨੂੰ ਮਿਲਦਾ ਜਾਂ ਨਹੀਂ ਮਿਲਦਾ। ਸੋ ਤੁਸੀਂ ਦੇਖ ਸਕਦੇ ਹੋ ਯੂਰ ਡਿਵਾਈਸ ਇਜ਼ ਅਪ ਟੂ ਡੇਟ। ਸੋ ਇਸ ਦਾ ਮਤਲਬ ਇਹ ਹੈ ਕਿ ਇਸ ਦੇ ਵਿੱਚ ਆਪਾਂ ਨੂੰ ਕੰਪਨੀ ਵੱਲੋਂ ਹੀ ਸਾਰਾ ਫੁੱਲੀ ਅਪਡੇਟ ਡਿਵਾਈਸ ਮਿਲਦਾ ਵਾ ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਇਸ ਦੇ ਪਿਓਰ ਗੂਗਲ ਐਂਡਰੋਇਡ ਐਕਸਪੀਰੀਅੰਸ ਮਿਲਦਾ ਹੈ ਤੇ ਇਸ ਦੇ ਵਿੱਚ ਆਪਾਂ ਨੂੰ ਗੂਗਲ ਤੋਂ ਇਲਾਵਾ ਕੋਈ ਹੋਰ ਐਪਸ ਦੇਖਣ ਨੂੰ ਨਹੀਂ ਮਿਲਦੀਆਂ ਜੋ ਕਿ ਕੰਪਨੀ ਵੱਲੋਂ ਪ੍ਰੀ ਇੰਸਟਾਲਡ ਆਉਂਦੀਆਂ ਨੇ। ਤੇ ਗੱਲ ਕਰੀਏ ਇਸ ਦੇ ਡਿਸਪਲੇ ਦੀ, ਇਸ ਦਾ ਡਿਸਪਲੇ ਬੜਾ ਹੀ ਜ਼ਿਆਦਾ ਇਮਰਸਿਵ ਡਿਸਪਲੇ ਹੈ ਤੇ ਇਸ ਦੇ ਵਿੱਚ HDR ਟੈਕਨੋਲੋਜੀ ਦਾ ਵੀ ਇਸਤੇਮਾਲ ਕੀਤਾ ਗਿਆ ਹੋਇਆ। ਬੜੇ ਹੀ ਜ਼ਿਆਦਾ ਇਸ ਦੇ ਵਿੱਚ ਵਾਈਬਰੈਂਟ ਕਲਰਸ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਜਿਵੇਂ ਕਿ ਤੁਸੀਂ ਸਕਰੀਨ ਤੇ ਚੈੱਕ ਕਰ ਸਕਦੇ ਹੋ। ਇਸ ਦੇ ਵਿੱਚ ਜੋ HDR ਟੈਕਨੋਲੋਜੀ ਦਾ ਇਸਤੇਮਾਲ ਕੀਤਾ ਗਿਆ ਜੇ ਆਪਾਂ ਡਾਇਰੈਕਟ ਸਨਲਾਈਟ ਦੇ ਵਿੱਚ
ਜਿਵੇਂ ਕਿ ਆਪਾਂ ਆਊਟਡੋਰ ਯੂਜ਼ ਵੀ ਕਰਦੇ ਹਾਂ ਇਸ ਡਿਵਾਈਸ ਨੂੰ, ਤਾਂ ਆਪਾਂ ਨੂੰ ਕੋਈ ਬਹੁਤ ਜ਼ਿਆਦਾ ਡਿਸਪਲੇ ਦੇ ਵਿੱਚ ਦੇਖਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ ਆ। ਤੇ ਇਸ ਦੀ ਜੋ ਗੱਲ ਕਰੀਏ ਰਿਫਰੈਸ਼ ਰੇਟ ਦੀ, ਇਸ ਦੇ ਵਿੱਚ ਆਪਾਂ ਨੂੰ 90 ਹਰਟਸ ਡਿਸਪਲੇ ਮਿਲਦਾ ਹੈ, ਜਿਸ ਦਾ ਕਿ ਰਿਫਰੈਸ਼ ਰੇਟ ਬਹੁਤ ਹੀ ਜ਼ਿਆਦਾ ਸਮੂਥ ਐਕਸਪੀਰੀਅੰਸ ਦਿੰਦਾ ਹੈ ਆਪਾਂ ਨੂੰ ਡਿਵਾਈਸ ਯੂਜ਼ ਕਰਨ ਦੇ ਵਿੱਚ। ਜੇ ਗੱਲ ਕਰੀਏ ਹੁਣ ਇਸ ਦੇ ਬੈਕ ਕੈਮਰਾ ਦੀ, ਜੋ ਕਿ ਆਪਾਂ ਨੂੰ 12.2 ਮੈਗਾਪਿਕਸਲ ਦਾ ਸੈਂਸਰ ਦੇਖਣ ਨੂੰ ਮਿਲਦਾ ਹੈ। OIS ਸਟੈਬਲਾਈਜੇਸ਼ਨ ਇਸ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਜੇ ਗੱਲ ਕਰੀਏ ਹੁਣ ਇਸ ਦੇ ਕੈਮਰਾ ਸੈਟਿੰਗਸ ਦੀ, ਕੈਮਰਾ ਉਸ ਦੇ ਵਿੱਚ ਆਪਾਂ ਨੂੰ ਗ੍ਰਿਡ ਟਾਈਪ, ਵੀਡੀਓ ਸਟੇਬਲਾਈਜੇਸ਼ਨ, ਐਡਵਾਂਸ ਦੇ ਵਿੱਚ ਆਪਾਂ ਨੂੰ RAW ਪਲੱਸ JPEG ਕੰਟਰੋਲ ਵੀ ਮਿਲ ਜਾਂਦਾ ਇਹਦੇ ਵਿੱਚ। ਤੇ ਬੈਕ ਚੱਲੀਏ ਤੇ ਇਸ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ 4K 30 FPS ਤੇ ਆਪਾਂ ਸ਼ੂਟ ਕਰ ਸਕਦੇ ਹਾਂ। ਤੇ ਵੀਡੀਓਜ਼ ਦੀ ਸੈਟਿੰਗਸ ਆਪਾਂ ਦੇਖੀ ਤੇ ਆਪਾਂ ਨੂੰ 4K ਅਲਟਰਾ ਹਾਈ ਰੈਜ਼ੋਲੂਸ਼ਨ ਐਟ 30 FPS ਦਾ ਵੀ ਆਪਸ਼ਨ ਇਸ ਦੇ ਵਿੱਚ ਦੇਖਣ ਨੂੰ ਮਿਲਦਾ। ਤੇ ਸੈਟਿੰਗਸ ਦੇ ਵਿੱਚ ਆਪਾਂ ਨੂੰ ਉਹੀ ਵੀਡੀਓ ਸਟੇਬਲਾਈਜੇਸ਼ਨ ਵਗੈਰਾ ਤੇ ਫ੍ਰੀਕੁਐਂਟ ਫੇਸਿਸ ਦੇ ਵਿੱਚ ਆਪਾਂ ਨੂੰ ਇਸ ਦਾ ਆਪਸ਼ਨ ਦੇਖਣ ਨੂੰ ਮਿਲਦਾ, ਜਿਸ ਦੇ ਵਿੱਚ ਆਟੋਮੈਟਿਕ ਫੇਸ ਡਿਟੈਕਟ ਕਰਦਾ ਵਾ। ਸੋ ਸਭ ਤੋਂ ਜ਼ਿਆਦਾ ਪਲੱਸ ਪੁਆਇੰਟ ਗੂਗਲ ਫੋਨਸ ਦਾ ਉਸਦਾ ਕੈਮਰਾ ਹੀ ਹੁੰਦਾ। ਤੇ ਜੇ ਗੱਲ ਕਰੀਏ ਹੁਣ ਇਸ ਦੇ ਕੈਮਰੇ ਦੀ, ਆਪਾਂ ਇਸ ਦੇ ਵਿੱਚ ਆਪਾਂ ਨੂੰ ਜ਼ੂਮ ਦਾ ਆਪਸ਼ਨ ਵੀ ਦੇਖਣ ਨੂੰ ਮਿਲ ਜਾਂਦਾ, ਵਿਚ ਇਜ਼ ਅ ਕਾਈਂਡ ਆਫ ਡਿਜੀਟਲ ਜ਼ੂਮ ਵਿਚ ਕੰਪਨੀ ਕਲੇਮਸ ਦੈਟ ਦੇ ਡੂ ਇਟ ਇੰਟੈਲੀਜੈਂਟਲੀ। ਤੇ ਇਸ ਕੈਮਰੇ ਦੇ ਵਿੱਚ ਆਪਾਂ ਨੂੰ ਨਾਈਟ ਮੋਡ ਵੀ ਦੇਖਣ ਨੂੰ ਮਿਲਦਾ, ਐਂਡ ਵੀ ਕੈਨ ਆਲਸੋ ਐਡਜਸਟ ਦੇ ਐਕਸਪੋਜ਼ਰ। ਤੇ ਇਸ ਕੈਮਰੇ ਦੇ ਵਿੱਚ ਆਪਾਂ ਨੂੰ ਪੋਰਟਰੇਟ ਮੋਡ ਵੀ ਦੇਖਣ ਨੂੰ ਮਿਲ ਜਾਂਦਾ, ਸਿੰਗਲ ਕੈਮਰੇ ਦੇ ਵਿੱਚ ਪੋਰਟਰੇਟ ਮੋਡ ਵਿਚ ਇਜ਼ ਅ ਕਾਈਂਡ ਆਫ ਸੋਫਟਵੇਅਰ ਥਿੰਗ। ਐਂਡ ਇਸ ਦੇ ਵਿੱਚ ਆਪਾਂ ਨੂੰ ਨਾਈਟ ਮੋਡ ਵੀ ਦੇਖਣ ਨੂੰ ਮਿਲ ਜਾਂਦਾ ਹੈ। ਸੋ ਇਸ ਦਾ ਜੋ ਨਾਈਟ ਮੋਡ ਹੈ ਉਹ ਆਪਾਂ ਨੂੰ ਨਾਈਟ ਸਾਈਟ ਦੇ ਆਪਸ਼ਨ ਦੇ ਵਿੱਚ ਦੇਖਣ ਨੂੰ ਮਿਲਦਾ। ਤੇ ਆਓ ਦੇਖਦੇ ਹਾਂ ਇਸ ਦੇ ਕੈਮਰਾ ਸੈਂਪਲਸ। ਸੋ ਗਾਇਜ਼ ਇਸ ਦਾ ਐਕਸਪੀਰੀਅੰਸ ਇੱਕ ਬਹੁਤ ਹੀ ਜ਼ਿਆਦਾ ਸਮੂਥ ਐਕਸਪੀਰੀਅੰਸ ਆ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਗੂਗਲ ਗਾਰੰਟੀ ਅਪਡੇਟਸ ਦੀ ਦਿੰਦਾ ਵਾ, ਅਤੇ ਇਸ ਦਾ ਜੋ ਯੂਜ਼ਰ ਇੰਟਰਫੇਸ ਹੈ ਉਹ ਬਹੁਤ ਹੀ ਜ਼ਿਆਦਾ ਸਮੂਥ ਹੈ। ਅਤੇ ਗੱਲ ਕਰ ਲਈਏ ਇਸ ਦੇ ਗੇਮ ਪਲੇ ਦੀ, ਅਤੇ ਇਹ ਗੇਮ ਪਲੇ ਦੇ ਵਿੱਚ ਕਿਤੇ ਵੀ ਇਸਨੇ ਲੈਗ ਜਾਂ ਕੋਈ ਹੀਟਿੰਗ ਦਾ ਇਸ਼ੂ ਕੁਛ ਵੀ ਨਹੀਂ ਆਇਆ ਹੈਗਾ। ਅਤੇ ਇਸ ਦੇ ਉੱਤੇ ਕੰਟੀਨਿਊਸ ਗੇਮਿੰਗ ਜੇ ਆਪਾਂ ਕਰੀਏ ਤਾਂ ਕੋਈ ਥੋੜ੍ਹਾ ਬਹੁਤਾ ਹੀਟਿੰਗ ਦਾ ਇਸ਼ੂ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ, ਬਟ ਇੱਕ ਬਹੁਤ ਹੀ ਜ਼ਿਆਦਾ ਸਮੂਥ ਇਸ ਦਾ ਐਕਸਪੀਰੀਅੰਸ ਆ। 6 GB ਦੀ ਰੈਮ ਦੇ ਨਾਲ ਸਨੈਪਡਰੈਗਨ 730 ਪ੍ਰੋਸੈਸਰ ਆਪਾਂ ਨੂੰ ਇਸ ਦੇ ਵਿੱਚ ਮਿਲਦਾ ਹੈ। ਅਤੇ ਗੱਲ ਕਰੀਏ ਇਸ ਦੇ UI ਦੀ, ਤਾਂ ਇੱਕ ਬਹੁਤ ਹੀ ਜ਼ਿਆਦਾ ਕਲੀਨ UI ਇਸ ਦੇ ਵਿੱਚ ਆਪਾਂ ਨੂੰ ਮਿਲਦਾ ਦੇਖਣ ਨੂੰ। ਅਤੇ ਗੂਗਲ ਕਲੇਮ ਕਰਦੀ ਹੈ ਕਿ ਇਸ ਦੇ ਰੈਗੂਲਰ ਅਪਡੇਟਸ ਆਪਾਂ ਨੂੰ ਮਿਲਣਗੇ। ਅਤੇ ਗੇਮ ਪਲੇ ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ ਆਪਣੀ ਸਕਰੀਨ 'ਤੇ, ਇੱਕ ਬਹੁਤ ਹੀ ਜ਼ਿਆਦਾ ਸਮੂਥ ਗੇਮ ਪਲੇ ਆਪਾਂ ਨੂੰ ਪ੍ਰੋਵਾਈਡ ਕਰਦਾ ਹੈ। ਅਤੇ ਇਹ ਹੈਂਡਸੈਟ 4G ਅਨੇਬਲਡ ਆਉਂਦਾ, ਇਸ ਦੇ ਵਿੱਚ 5G ਆਪਾਂ ਨੂੰ ਨਹੀਂ ਦੇਖਣ ਨੂੰ ਮਿਲਦਾ। ਅਤੇ ਗੱਲ ਕਰੀਏ ਇਸ ਦੇ ਪ੍ਰਾਈਸ ਦੀ, ਇਹ ਇੰਡੀਆ ਦੇ ਵਿੱਚ 32,000 ਦੇ ਪ੍ਰਾਈਸ 'ਤੇ ਲਾਂਚ ਹੋਇਆ, ਬਟ ਫਲਿੱਪਕਾਰਟ ਸੇਲ ਦੇ ਥਰੂ ਇਹ ਆਪਾਂ ਨੂੰ 29,999 ਰੁਪੀਜ਼ ਦੇ ਵਿੱਚ ਅਵੇਲੇਬਲ ਹੈ। ਅਤੇ ਇਸ ਤਰ੍ਹਾਂ ਦੇ ਹੋਰ ਰਿਵਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਥੈਂਕ ਯੂ।